ਸਤਿ ਸ਼੍ਰੀ ਅਕਾਲ ਜੀ ਸਾਹਿਬ ਨੂੰ, ਮੈਂ ਆਸ਼ੀਸ਼ ਸ਼ਰਮਾ ਜੀ, ਸਾਡੇ ਨਾਲ ਆਪਣੇ ਐਨ ਐਸ ਸੀ ਪੀ ਯੂ ਦੇ ਪ੍ਰਧਾਨ ਬਿੰਦੂ ਗਰੇਵਾਲ ਜੀ, ਜਾਣਕਾਰ ਹੋ ਰਿਹਾ ਤੇ ਸਤਿੰਦਰ ਸਰਤਾਜ ਲਾਈਵ ਹੋ ਰਿਹਾ ਤੁਹਾਡੇ ਆਪਣੇ ਐਕਸਪੀਰੀਅੰਸ ਸ਼ੇਅਰ। ਬਾਬਾ ਜੀ, ਇੱਥੋਂ ਦਾ ਫੈਸਟ ਯੂਨੀਵਰਸਿਟੀ ਦੇ ਵਿੱਚ ਝਣਕਾਰ ਪ੍ਰੋਗਰਾਮ 1975 ਤੋਂ ਚੱਲ ਰਿਹਾ ਜੀ। ਇੱਥੇ ਹਰ ਸਾਲ ਇੱਕ ਬਹੁਤ ਹੀ ਸਾਰੀ ਜੋ ਵੀ ਪਾਰਟੀਆਂ ਤੇ ਆਉਂਦੀਆਂ ਨੇ, ਸੱਤਾ ਦੇ ਵਿੱਚ ਆਉਂਦੇ ਨੇ, ਉਹ ਹਰ ਇੱਕ ਸਾਲ ਆਪਣੀ ਮਿਹਨਤ ਦੇ ਜ਼ੋਰ ਦੇ ਸਦਕਾ ਵੱਧ ਤੋਂ ਵੱਧ ਮਿਹਨਤ ਕਰਕੇ ਜਿੰਨਾ ਵਧੀਆ ਹੋ ਸਕੇ ਪ੍ਰੋਗਰਾਮ ਉਹ ਕਰਵਾਉਂਦੀਆਂ ਨੇ। ਆਪਣਾ ਜਿੰਨਾ ਜ਼ੋਰ ਲੱਗ ਰਿਹਾ ਜਦੋਂ ਲਾ ਰਹੇ ਨੇ, ਇਸ ਵਾਰ ਅੱਜ ਇੱਥੇ ਸਤਿੰਦਰ ਸਰਤਾਜ ਆ ਰਹੇ ਨੇ। ਸਾਨੂੰ ਉਮੀਦ ਆ ਘੱਟੋ ਘੱਟ ਇੱਥੇ 3-4 ਹਜ਼ਾਰ ਦੇ ਘੱਟੋ ਘੱਟ ਮਿਨੀਮਮ ਆ ਜੋ ਇੱਥੇ ਦੇ ਕਰਾਊਡ ਹੋਊਗਾ। ਸਾਡੇ ਨਾਲ ਨੇ ਸੁਰਜੀਤ ਕੌਰ ਜੋ ਕਿ ਐਨ ਐਸ ਸੀ ਪੀ ਯੂ ਜਨਰਲ ਸੈਕਟਰੀ ਨੇ, ਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਜਾਣਕਾਰ ਤੁਹਾਡੇ ਕਿੰਨੇ ਚਿਰ ਤੋਂ, ਮਤਲਬ ਕਿੰਨੇ ਚਿਰ ਤੋਂ ਮਿਹਨਤ ਕਰ ਰਹੇ ਹੋ? ਤਿੰਨ ਚਾਰ ਦਿਨ ਪਹਿਲਾਂ ਪੂਰੇ ਇਵੈਂਟ ਹੁੰਦੇ ਆ, ਉਸ ਤੋਂ ਬਾਅਦ ਫਾਈਨਲ ਰਿਜ਼ਲਟ ਅੱਜ ਇੱਥੇ ਅਨਾਊਂਸ ਹੋਣਗੇ, ਜਿਹਦੇ ਵਿੱਚ ਇੱਕ ਮਿਸਟਰ ਮਿਸਟਰ ਪੀਰੂ ਹੋਏਗਾ। ਸਾਡੇ ਨਾਲ ਜੋ ਐਨਐਸਸੀ ਦੇ ਪ੍ਰੈਜ਼ੀਡੈਂਟ ਸਾਡੀ ਜੀ ਵੀ ਰਾਈਡ ਦੇ ਬਹੁਤ ਮਾਨ ਜੀ ਲੱਗੇ ਜੀ, ਤੇ ਜਵਾਨ ਸਾਡੇ ਸਰਪੰਚ, ਤੇ ਕੱਲ ਲਈ ਜੈਸ ਸਾਮੀ ਤੇ ਗੈਰੀ ਸੁਆ। ਇਹ ਸਿੰਗਰ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਐਜੇ ਇਵੈਂਟ ਦੇ ਜਿਸ ਤੋਂ ਹੋਰ ਪਾਰਟਿਸਪੇਟ ਕਰ ਰਹੀ ਹੈ? ਬੈਟਰ ਤੇ ਪੀਯੂ ਚੱਲ ਰਿਹਾ ਟਵੇਟ, ਤੇ ਇਹਨਾਂ ਨਾਲ ਹੋਰ ਵੀ ਕਈ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਾਉਂਦੇ, ਜੈਸ ਸਾਮੀ ਜਨ ਇੱਦਾਂ ਦੇ ਹੋਰ ਵੀ ਕਈ ਤਰ੍ਹਾਂ ਦੇ ਸਰਕਾਰ ਦੀ ਕਰਕੇ ਚੱਲੂਗਾ ਚੱਲੂਗਾ।